ਨੌਜਵਾਨਾਂ ਦੇ ਆਪਸੀ ਝਗੜੇ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਦੂਜੇ ਘਰ ਦੇ ਵਿੱਚ ਵੜ ਕੇ ਦੋ ਭੈਣਾਂ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਇੱਥੋਂ ਤੱਕ ਕਿ ਉਹਨਾਂ ਦੀ ਅਸ਼ਲੀਲ ਵੀਡੀਓ ਤੱਕ ਬਣਾ ਲਈ ਗਈ। ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਇੰਦਰਾ ਕਲੋਨੀ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈ। ਉੱਥੇ ਦੋ ਭੈਣਾਂ ਦੇ ਉੱਤੇ ਬੇਰਹਿਮੀ ਨਾਲ ਕੁਝ ਲੜਕਿਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਫਿਰ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਲਈ ਜਾਂਦੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ 15 ਤੋਂ 20 ਨੌਜਵਾਨ ਉਹਨਾਂ ਦੇ ਘਰ ਆ ਕੇ ਹਮਲਾ ਕਰ ਦਿੰਦੇ ਨੇ ਅਤੇ ਉਹਨਾਂ ਦੇ ਕੱਪੜੇ ਤੱਕ ਫਾੜ ਦਿੰਦੇ ਨੇ। ਹੋਰ ਕੀ ਕੁਝ ਵਾਪਰਿਆ ਇਹਨਾਂ ਦੇ ਨਾਲ ਆਓ ਸੁਣਾਉਂਦੇ ਹਾਂ। ਗੱਲ ਕੋਈ ਨਹੀਂ, ਮੈਨੂੰ ਆਪ ਨਹੀਂ ਪਤਾ ਉਹਨਾਂ ਦਾ, ਆਪਸ 'ਚ ਮੁੰਡੇ ਮੁੰਡੇ ਦਾ ਝਗੜਾ ਚੱਲਦਾ ਆ। ਚੀਕੂ ਦੀ ਵੋਟੀ ਆ, ਕਦੇ ਮੈਨੂੰ ਕੁੜੀਆਂ ਲੈ ਕੇ ਪੈ ਜਾਂਦੀ, ਕਦੇ ਮੁੰਡੇ ਲੈ ਕੇ ਪੈ ਜਾਂਦੀ ਆ, ਕਦੀ ਮੇਰੇ ਸੜਕ 'ਤੇ ਮਗਰ ਜਾਂਦੀ, ਤੇਜ਼ਾਬ ਦੀ ਬੋਤਲਾਂ ਮਾਰਦੀ ਮੇਰੇ ਉੱਤੇ। ਅੱਜ ਤਾਂ ਉਹਨੇ ਸੜਕ ਦੇ ਉੱਤੇ ਮੈਨੂੰ ਬਾਬਿਆਂ ਨੂੰ ਲੈ ਕੇ ਪੈ ਗਈ, ਮੇਰੇ ਕੱਪੜੇ ਤਾਰ 'ਤੇ ਮੇਰੀ ਵੀਡੀਓ ਬਣਾਈ ਉਹਨੇ। ਸਾਰੇ ਬਾਬੇ ਮੈਨੂੰ ਖਿੱਚ ਧਰੂ ਕਰਦੇ ਪਏ, ਖਿੱਚ ਕੇ ਮੰਗਲਾ ਬਸਤੀ ਵੱਲ ਨੂੰ ਵੀ ਖੜਦੇ ਪਏ ਸੀ। ਕਦੇ ਕਦੇ ਮੇਰੇ ਉੱਤੇ ਤੇਜ਼ਾਬ ਦੀ ਬੋਤਲਾਂ ਮਾਰਦੀ ਹੈ। ਵੀਡੀਓ ਬਣਾਈ ਘੋਟੂ ਬਾਬਾ ਵਾ ਉਹਨੇ ਬਣਾਈ, ਅਤੇ ਚੀਕੂ ਦੀ ਗੋਟੀ ਨੇ ਮੇਰੇ ਕੱਪੜੇ ਤਾਰੇ ਆ, ਅਤੇ ਪ੍ਰੇਰਨਾ ਕੁੜੀ ਗਈ, ਉਹ ਮੈਨੂੰ ਖਿੱਚ ਕੇ ਵਾਲਾਂ ਤੋਂ ਬਾਹਰ ਖੜ ਰਹੀ ਸੀ। ਮੋਬਾਈਲ 'ਚ ਵੀਡੀਓ ਬਣਾਈ। ਹਾਂਜੀ, ਮੈਨੂੰ ਖਤਰਾ ਕਿ ਉਹ ਕਦੇ ਵੀ ਪੋਸਟ ਕਰ ਸਕਦੀ ਹੈ। ਸਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਜੇ, ਉਹ ਵੀ ਅੰਦਰ ਜਾਣ ਜਿਤਨਾ ਉਹਨਾਂ ਨੇ ਮੇਰੀ ਵੀਡੀਓ ਬਣਾਈ ਆ। ਹਾਂਜੀ, ਬਥੇਰੀ ਵਾਧੂ ਕੀਤੀ, ਘਰ ਦੇ ਫੋਨ ਚੁੱਕ ਕੇ ਲੈ ਗਏ, 6 ਪੈਸੇ ਚੁੱਕ ਕੇ ਲੈ ਗਏ, ਮੇਰੀ ਭੈਣ ਦੀ ਚੈਨੀ ਚੁੱਕ ਕੇ ਲੈ ਗਏ ਆ, ਸਾਰਾ ਘਰ ਦਾ ਸਮਾਨ ਤੋੜ ਗਏ ਆ। ਸਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਦੋਵਾਂ ਧਿਰਾਂ ਦੇ ਵਿਚਕਾਰ ਝਗੜਾ ਹੋਇਆ ਸੀ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੋਈ ਵੀ ਅਸ਼ਲੀਲ ਵੀਡੀਓ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ। ਜਿਹੜਾ ਕਿ ਉਹ ਸ਼ਿਵਰਾ ਸਾਹਿਬ ਦਾ ਆਖੜਿਆ, ਅਤੇ ਅਸੀਂ ਬਿਆਨ ਲੈ ਲਿਆ ਜੋ ਬਣਦੀ ਕਰ ਰਹੀ। ਸਰ, ਇਹ ਵੀ ਕਿਹਾ ਜਾ ਰਿਹਾ ਕਿ ਉਹਦੇ ਕੱਪੜੇ ਲਾ ਕੇ ਕੁੜੀ ਦੀ ਵੀਡੀਓ ਬਣਾਈ ਗਈ ਸੀ। ਨਹੀਂ, ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ, ਅਸੀਂ ਉੱਥੇ ਗਏ ਮੌਕੇ 'ਤੇ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ। ਸਾਨੂੰ ਡਰ ਵੀ ਹੈਗਾ ਕਿਤੇ ਵੀਡੀਓ ਨਾ ਵਾਇਰਲ ਕੀਤੀ ਜਾਵੇ। ਨਹੀਂ, ਵੀਡੀਓ ਵਾਇਰਲ ਤਾਂ ਕਰੋ ਵੀ ਕਰਦਾ ਕੋਈ ਇਹੋ ਜਿਹੀ ਗੱਲਬਾਤ ਨਹੀਂ। ਉਹਨਾਂ ਸਾਨੂੰ ਕੋਈ ਵੀਡੀਓ ਕੋਈ ਨਹੀਂ ਵਿਖਾਈ, ਨਾ ਕੋਈ ਗੱਲਬਾਤ ਹੈਗੀ ਕੋਈ। ਤਾਂ ਉਹ ਤਾਂ ਐਕਟਾ ਭਰਨੀ ਹੈ ਕਿ ਜਿਹੜੀ ਉਹ ਅਸੀਂ ਗਏ ਉਸ ਮੌਕੇ 'ਤੇ ਜਾ ਕੇ ਵੇਖਿਆ ਵਾ, ਐਕਟਾ ਉਹਦੀ ਭੱਜੀ ਹੈ, ਉਹ ਅਸੀਂ ਕਾਰਵਾਈ ਕਰਨੀ। ਸਰ, ਕਿਹੜਾ ਮਤਲਬ ਪਤਾ ਜੇ ਕਾਰਵਾਈ ਚੱਲ ਰਹੀ ਹੈ, ਜੇ ਮਤਲਬ ਜਿਹੜੀ ਕੋਈ ਕਾਰਵਾਈ ਬਣਦੀ ਕਾਰਵਾਈ ਕਰ ਮੈਡੀਕਲ ਕਰਵਾ ਲਿਆ ਮੈਡੀਕਲ ਹੋਣ ਲਿਆ ਚੱਲ ਰਿਹਾ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਂਚ ਤੋਂ ਬਾਅਦ ਬਣਦੀ ਕਾਰਵਾਈ ਦਾ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ। ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ, ਸਕਾਈ ਨਿਊਜ਼ ਪੰਜਾਬ।